ਵੈਲਕਮ ਟੂ ਦਿਸ ਐਪੀਸੋਡ ਆਫ ਦ ਹਰਪ੍ਰੀਤ ਸਿੰਘ ਸ਼ੋ ਬਿਲਡਿੰਗ ਬ੍ਰਿਜਸ ਥਰੂ ਡਾਇਲੌਗ। ਹਰ ਸੈਟਰਡੇ ਦੁਪਹਿਰ ਨੂੰ ਤੁਹਾਡੇ ਨਾਲ ਪੂਰੇ ਕੈਨੇਡਾ ਭਰ ਵਿੱਚ ਸਾਂਝ ਪਾਉਂਦੇ ਹਾਂ, ਜਿਸ ਵਿੱਚ ਕਿ ਮਹੱਤਵਪੂਰਨ ਵਿਸ਼ੇ ਨੂੰ ਲੈ ਕੇ ਤੁਹਾਡੇ ਨਾਲ ਡਿਫਰੈਂਟ ਪਰਸਪੈਕਟਿਵਸ ਪੇਸ਼ ਕਰਦੇ ਹਾਂ। ਅੱਜ ਦਾ ਵਿਸ਼ਾ ਜਿਹੜਾ ਤੁਹਾਡੇ ਸਾਹਮਣੇ ਲੈ ਕੇ ਆਇਆ, ਇਸ ਦੀ ਬਹੁਤ ਜ਼ਿਆਦਾ ਮਹੱਤਤਾ ਹੈ ਸਾਡੇ ਘਰਾਂ ਦੇ ਵਿੱਚ, ਕਿਉਂਕਿ ਅਸੀਂ ਸੁਣਦੇ ਤਾਂ ਆਏ ਹਾਂ ਕਿ ਹਮੇਸ਼ਾ ਹੀ ਜਨਰੇਸ਼ਨਲ ਗੈਪ ਤਾਂ ਰਿਹਾ ਹੈ, ਲੇਕਿਨ ਅੱਜ ਦੀ ਜਿਹੜੀ ਨਵੀਂ ਪਨੀਰੀ ਇੱਥੋਂ ਦੀ ਹੈ ਉਸ ਦੇ ਬਾਰੇ ਮਾਪੇ ਚਿੰਤਤ ਹਨ ਕਿ ਉਹਨਾਂ ਦੀ ਸੁਣਦੇ ਨਹੀਂ, ਤੇ ਜਿਹੜੇ ਬੱਚੇ ਹਨ ਉਹ ਕਹਿੰਦੇ ਨੇ ਕਿ ਮਾਪਿਆਂ ਦੀ ਜਿਹੜੀ ਸੋਚ ਹੈ ਇਹ ਪੁਰਾਣੀ ਹੋ ਚੁੱਕੀ ਹੈ, ਇਸ ਵਿੱਚ ਤਬਦੀਲੀ ਲਿਆਉਣ ਦੀ ਲੋੜ ਹੈ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਮਨੀਸ਼ ਵਰਮਾ ਜੀ ਨਾਲ, ਜਿਹੜੇ ਕਿ ਅੰਤਰਰਾਸ਼ਟਰੀ ਅਫੇਅਰਸ ਦੇ ਇੱਕ ਵਿਦਿਆਰਥੀ ਹਨ, ਅਤੇ ਉਹਨਾਂ ਨਾਲ ਇਸ਼ ਸ਼ਰਮਾ ਜੀ, ਜਿਹੜੇ ਕਿ ਮੀਡੀਆ ਦੇ ਨਾਲ ਜੁੜੇ ਹੋਏ ਨੇ। ਆਓ ਸਵਾਗਤ ਕਰਦੇ ਹਾਂ ਦੋਨਾਂ ਹੀ ਮਹਿਮਾਨਾਂ ਦਾ, ਤੇ ਅੱਜ ਗੱਲਬਾਤ ਕਰਦੇ ਹਾਂ ਕਿ ਇਹ ਜਨਰੇਸ਼ਨਲ ਗੈਪ ਓਵਰ ਦ ਈਅਰਸ ਕਿਉਂ ਇਸ ਦੇ ਵਿੱਚ ਤਰੇੜਾਂ ਵੱਧਦੀਆਂ ਜਾ ਰਹੀਆਂ ਨੇ ਤੇ ਕੀ ਕਰਨ ਦੀ ਲੋੜ ਹੈ। ਜੀ ਆਨੰਦ ਜੀ, ਵੈਲਕਮ ਟੂ ਦ ਪ੍ਰੋਗਰਾਮ। ਥੈਂਕ ਯੂ। ਵੈਲਕਮ। ਸੋ ਇਸ਼, ਆਈ ਵੁੱਡ ਲਾਈਕ ਟੂ ਸਟਾਰਟ ਵਿਦ ਯੂ। ਤੁਸੀਂ ਇਹ ਦੱਸੋ ਕਿ ਅੱਜ ਦੀ ਜਿਹੜੀ ਜਨਰੇਸ਼ਨ ਹੈਗੀ ਹੈ ਉਹਦੇ ਵਿੱਚ ਹਰ ਚੀਜ਼, ਤੁਸੀਂ ਬਹੁਤ ਸਾਰੀਆਂ ਉਪਲਬਧੀਆਂ ਕੀਤੀਆਂ, ਅਚੀਵਮੈਂਟਸ ਤੁਹਾਡੀਆਂ ਹੈਗੀਆਂ ਨੇ, ਜਿਸ ਦੇ ਬਾਰੇ ਬਰੀਫਲੀ ਥੋੜ੍ਹਾ ਜਿਹਾ ਜ਼ਿਕਰ ਕਰੋ, ਤੇ ਨਾਲ ਕਿਉਂ ਹਰ ਚੀਜ਼ ਉਹ ਸਿਰਫ ਸੈਂਟਰ ਕਰਦੀ ਹੈ ਤੁਹਾਡੇ ਉੱਤੇ ਹੀ ਸਿਰਫ, ਯਾਨੀ ਕਿ ਬੱਚੇ ਜਿਹੜੇ ਹਨ ਉਹ ਅੱਜ ਦੀ ਜਨਰੇਸ਼ਨ ਕਹਿੰਦੀ ਹੈ ਕਿ ਐਵਰੀਥਿੰਗ ਸ਼ੁੱਡ ਰਿਵੋਲਵ ਅਰਾਊਂਡ ਅਸ ਓਨਲੀ। I would say, to start off with, some of the achievements would be leadership. And I find that the younger generation, they're very ambitious, they're very career oriented. But no, I necessarily wouldn't say that everything revolves around me. I think there's definitely a feeling that they want to contribute to the community and the society, and a lot of the graduates out of the university, they're doing work with companies where they're building a foundation, whether it's environmental or whether it's another initiative, and really are wanting to take on to that whole aspect of that, planet Earth is our home, and that we share this community, and how do we make it better. No doubt, academically and technologically you have advanced to such a level where no one can compete you. But what about those values, those our traditions, our culture? We find you want always your way or the highway kind of approach. This is what the youngsters we are finding, and that's what the parents also, when they talk to us, and we also being parents, see this. So ਤੁਸੀਂ ਇਹਦੇ ਬਾਰੇ ਦੱਸੋ ਕਿ ਇਹ ਜਦੋਂ ਤੁਸੀਂ ਆਪਣੀ ਅਚੀਵਮੈਂਟਸ ਦੀ ਤਾਂ ਗੱਲ ਕਰਦੇ ਹੋ, ਜਿੱਥੇ ਕਿ ਕੋਈ ਸ਼ੱਕ ਨਹੀਂ ਤੁਸੀਂ ਬਹੁਤ ਬੁਲੰਦੀਆਂ ਹਾਸਲ ਕੀਤੀਆਂ, ਲੇਕਿਨ ਜਿਹੜਾ ਤੁਹਾਡਾ ਤਾਲਮੇਲ ਹੈਗਾ ਮਾਪਿਆਂ ਨਾਲ, ਸੁਸਾਇਟੀ ਨਾਲ, ਉਹ ਖਤਮ ਹੁੰਦਾ ਜਾ ਰਿਹਾ। ਤੁਹਾਡੇ ਕਲਚਰਲ ਬੈਕਗਰਾਊਂਡ ਜਿੱਤੇ ਸਾਨੂੰ ਮਾਣ ਹੋਣਾ ਚਾਹੀਦਾ ਹੈ, ਉੱਥੇ ਤੁਹਾਡੇ ਵਾਸਤੇ ਹਰ ਇੱਕ ਚੀਜ਼ ਬਰਾਬਰ ਹੈਗੀ, ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ? Well, I would say in terms of the cultural background, again, it all depends on the context that the culture plays out in, and how well you were educated within the cultural aspect to the value system. So whether you got the value system at home, or you got the value system at church, or whether you got a value system at school, it all depends what the value system taught you, and then how you chose to either discard it or integrate it, and then blend the two with your learning and education, and then go for the higher good. Great. I'll discuss with you on this a little later. मनीष जी, जो इन्होंने बात की, आज आप क्या देख रहे हैं कि जो हमारे बच्चे हैं वो किस तरफ को जा रहे हैं? क्योंकि ये आम तौर के ऊपर आप भी सुनते हैं कि बच्चे साड़ी सुनते नहीं जी, बच्चे तो अपनी मनमर्जी करते रहे, ਅਸੀਂ ਵੇਖੋ ਕੀ ਨਹੀਂ ਕੀਤਾ ਬੱਚਿਆਂ ਵਾਸਤੇ, ਅਸੀਂ ਸਾਰੀ ਉਮਰ ਲਾਤੀ ਇਹਨਾਂ ਵਾਸਤੇ, ਲੇਕਿਨ ਇਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ। ਇਹ ਚੀਜ਼ਾਂ ਨਾਰਮਲ ਨੇ ਸਾਡੇ ਸਮਾਜ ਵਿੱਚ ਸੁਣਨ ਵਿੱਚ। ਉਸ ਦੇ ਵਿੱਚ ਧਰਮ ਇੱਕ ਬਹੁਤ ਅਹਿਮ ਰੋਲ ਪਲੇ ਕਰਦਾ, ਜਿਸ ਤਰ੍ਹਾਂ ਇਹਨਾਂ ਨੇ ਵੀ ਕਿਹਾ ਕਿ ਤੁਹਾਡੇ ਕਿਵੇਂ ਤੁਹਾਡੀ ਅਪਬ੍ਰਿੰਗਿੰਗ ਹੋਈ ਹੈ, ਕਿਸ ਤਰੀਕੇ ਨਾਲ ਚਰਚ ਦਾ, ਗੁਰਦੁਆਰੇ ਦਾ, ਮੰਦਿਰ ਮਸਜਿਦ ਦਾ ਇੰਪੈਕਟ ਤੁਹਾਡੇ ਤੇ ਪਿਆ, ਜਾਂ ਤੁਸੀਂ ਕਿਸ ਤਰੀਕੇ ਦੀ ਘਰ ਦੇ ਵਿੱਚ ਇੱਕ ਮਾਹੌਲ ਕ੍ਰੀਏਟ ਕੀਤਾ, ਤੁਹਾਡਾ ਕੀ ਕਹਿਣਾ ਇਹਦੇ ਬਾਰੇ? जो वैल्यू सिस्टम्स की जिसने इश ने जो बात करी है, वो आपको सबसे पहले घर से मिलते हैं, वो संस्कार जिसको कहते हैं लोग। जो संस्कार जो आपको मिल रहे हैं और मेन स्ट्रीम सोसाइटी के जो संस्कार हैं, अगर वो दोनों आपस में मेल नहीं खाते हैं, so what happens is that the child who's born and brought up in Canada, they end up leading a dual life. घर में कुछ और है, बाहर कुछ और है। उससे जो है एक तरह का confusion पैदा होता है। अब बाहर जाते हैं तो acceptance की बात करते हैं लोग, ठीक है, dating is allowed। जब घर आते हैं तो ये सब चीज़ें जो एंथीमा है, it's a total taboo. Obviously we live in a permissive society, it's an open society, और जहाँ से हम लोग आए हैं वो उतनी ज़्यादा ओपन नहीं थी। In fact, I would say quite regressive societies थी। तो यहाँ पे आके एक तरह से जो यहाँ पे जो बच्चे पैदा हो रहे हैं, उनको एक तरह का confusion है और एक तरह की identity crisis है कि which culture do I really belong to? And I mean, Ish will probably correct me if I'm wrong, they're finding it tough to straddle the two cultures. Okay. Oh, absolutely. हाँ जी, मैं बिल्कुल agree करती हूँ। तो एक तरह से इनको एक जो है सेल्फ
एक ਆਇਡੈਂਟੀਟੀ ਕ੍ਰਾਈਸਿਸ ਕੀ ਤਰ੍ਹਾਂ ਬਟ ਕੀ ਆ ਹੂ ਰਹੀ ਇਜ਼ ਹੈ ਰਿਸਪੌਂਸਿਬਲ ਫॉर दैट? ਇਹਦੇ ਬਾਰੇ ਗੱਲ ਕਰੀਏ ਕਿ ਕੌਣ ਰਿਸਪੌਂਸਿਬਲ ਹੈ, ਕਿਉਂਕਿ ਪੇਰੈਂਟਸ ਜਿਹੜੇ ਹੈਗੇ ਨੇ ਉਹ ਚਾਹੁੰਦੇ ਨੇ ਕਿ ਆਪਣਾ ਕਲਚਰ ਜਿਹੜਾ ਹੈ, ਜਿੱਥੇ ਸਾਨੂੰ ਮਾਣ ਹੋਣਾ ਚਾਹੀਦਾ ਹੈ, ਜਿਹਦੇ ਤੇ ਵਿੱਚ ਸਾਡੀ ਪਰਵਰਿਸ਼ ਹੋਈ, ਜਿੱਥੇ ਅਸੀਂ ਵੱਡੇ ਹੋਏ, ਉਸ ਨੂੰ ਵੀ ਅਸੀਂ ਸੰਭਾਲ ਕੇ ਰੱਖੀਏ, ਨਾਲ ਜਿਹੜੇ ਮੁਲਕਾਂ 'ਚ ਅਸੀਂ ਆਏ ਉੱਥੋਂ ਦੇ ਵੀ ਸੰਸਕਾਰ ਲਈਏ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ ਕਿ ਜਦੋਂ ਕਨਫਿਊਜ਼ਨ ਦੀ ਗੱਲ ਮਨੀਸ਼ ਨੇ ਕੀਤੀ ਹੈਗੀ ਹੈ ਕਿ ਕਨਫਿਊਜ਼ਨ ਹੈਗੀ ਹੈ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿ ਕਿਸ ਕਲਚਰ ਤੁਸੀਂ ਵੱਡੇ ਹੋ ਰਹੇ ਹੋ, ਘਰ ਵਿੱਚ ਕੁਝ ਹੋਰ ਮਾਹੌਲ ਹੈ, ਬਾਹਰ ਕੁਝ ਹੋਰ ਮਾਹੌਲ ਹੈ, ਤਾਂ ਤੁਸੀਂ ਕਿਵੇਂ ਫੀਲ ਕਰਦੇ ਹੋ ਇਹਦੇ ਬਾਰੇ? I feel that the term Indo-Canadian is a great term because it balances both the Canadian and the Indian. Right. And yeah, like Manish jaise keh rahe the, I've had confusion myself in terms of, you know, which do I identify with. But I found that through my learning and through my education, instead of going through a crisis, which I did for a small period, I found that I adopted a belief system that works for me. Right, but now you were able to adopt to that belief system, but what about the normal children? What happens is they get influenced, enticed by drugs, by fast money, because they're in those two cultures. At home, they're being told something else, ਘਰ ਦੇ ਵਿੱਚ ਕੁਝ ਹੋਰ ਦੀ ਗੱਲ, ਜਦੋਂ ਬਾਹਰ ਜਾਂਦੇ ਨੇ peer pressure ਵੀ ਪੈਂਦਾ ਜੋ ਸਮਾਜ ਵਿੱਚ ਦੇਖਦੇ ਨੇ, ਤੇ ਫਿਰ ਤੁਸੀਂ ਉਸ ਨੂੰ accept ਕਰ ਲੈਂਦੇ ਹੋ ਕਿ ਜੀ ਠੀਕ ਹੈ, ਕਿਉਂਕਿ ਅਸੀਂ assimilate ਹੋਣਾ ਚਾਹੁੰਦੇ ਹਾਂ ਇਸ ਕਲਚਰ ਦੇ ਵਿੱਚ, ਉਹ ਤਾਂ ਇੱਕ ਬਹੁਤ ਵੱਡਾ ਇਸ਼ੂ ਹੋ ਜਾਂਦਾ ਫਿਰ। ਹਾਂਜੀ, ਸੋ ਉਹਦੇ ਵਾਸਤੇ sorry if I can just yeah, sure. I disagree with you completely. जो आप कह रहे हैं कि हम लोग assimilate होना चाहते हैं, जो प्रॉब्लम्स हैं वो इसलिए हैं बिकॉज हम लोग assimilate properly नहीं हो रहे हैं। जो हम लोग का एक्सपोजर है, you're a sum total of your total experiences in life. The more you're exposed to, मतलब जहाँ आप बाहर जाते हैं, जितना ज़्यादा लोगों से आप मिलते हैं, एक तरह का गिव एंड टेक सिचुएशन होती है जिसमें कि you're taking a little bit of their culture and they take a little bit of your culture. हम लोग की जो कम्युनिटी है, जो इंडो कनेडियन कम्युनिटी है, it has a ghetto mindset. हम लोग जो है अपने ghettos के बाहर निकलना नहीं चाहते हैं. South Asians don't want to actually marry outside of their community because we've got so much of a caste baggage, religious baggage, any baggage that you can think of, we have it. Then when we are not exposed to the proper culture, what we do is we go deep within ourselves. Right. What is this proper culture? इसके बारे में बात करते हैं एक छोटी सी ब्रेक के बाद। छोटी सी ब्रेक लेने हैं, फिर वापस आने हैं, उस तो बाद गलबात चलती रहेगी। ਖਾਲਸਾ ਕ੍ਰੈਡਿਟ ਯੂਨੀਅਨ ਵਿੱਚ ਅੱਜ ਹੀ ਆਓ ਤੇ ਵਧੀਆ ਵਿਆਜ ਪਾਓ। ਪਰਿਵਾਰਿਕ ਮਾਹੌਲ ਜਿੱਥੇ ਤੁਹਾਨੂੰ ਪਰਸਨਲਾਈਜ਼ਡ ਸਰਵਿਸਿਜ਼ ਮਿਲਦੀਆਂ ਹਨ। ਖੁਲਵਾਣਾ ਹੋਵੇ ਪਰਸਨਲ ਟੈਕਸ ਫ੍ਰੀ ਸੇਵਿੰਗ ਅਕਾਊਂਟ ਜਾਂ ਫਿਰ ਬਿਜ਼ਨਸ ਖਾਤਾ ਜਾਂ ਫਿਰ ਲੈਣੀ ਹੋਵੇ ਮਾਰਗੇਜ ਜਾਂ ਲਾਈਨ ਆਫ ਕ੍ਰੈਡਿਟ। ਖਾਲਸਾ ਕ੍ਰੈਡਿਟ ਯੂਨੀਅਨ ਉਹਨਾਂ ਜਿੱਥੇ ਤੁਸੀਂ ਹਮੇਸ਼ਾ ਵਿਸ਼ਵਾਸ ਕਰ ਸਕਦੇ ਹੋ। ਯਾਦ ਰੱਖੋ ਖਾਲਸਾ ਕ੍ਰੈਡਿਟ ਯੂਨੀਅਨ 5 ਬ੍ਰਾਂਚਸ ਲੋਅਰ ਮੇਨਲੈਂਡ ਤੇ ਵਿਕਟੋਰੀਆ ਵਿੱਚ ਸਰਵ ਕਰ ਰਹੇ ਹਨ। ਖਾਲਸਾ ਕ੍ਰੈਡਿਟ ਯੂਨੀਅਨ ਤੁਹਾਡੀ ਆਪਣੀ ਕ੍ਰੈਡਿਟ ਯੂਨੀਅਨ। ਡਾਕਟਰ ਅਲੀ ਕਨਾਨੀ ਆਰਥੋਡੋਂਟਿਕਸ ਦੇ ਸਰਟੀਫਾਈਡ ਸਪੈਸ਼ਲਿਸਟ ਹਨ। ਇਹ ਹਰ ਕਿਸਮ ਦੀਆਂ ਡੈਂਟਲ ਤੇ ਫੇਸ਼ੀਅਲ ਇਰੈਗੂਲੈਰਿਟੀਜ਼ ਦੀ ਜਾਂਚ ਕਰਕੇ ਇਲਾਜ ਕਰਦੇ ਹਨ ਤੇ ਰੋਕਥਾਮ ਦੇ ਤਰੀਕੇ ਦੱਸਦੇ ਹਨ। ਸਾਫ਼ ਸੁਥਰੇ ਮਾਹੌਲ ਤੇ ਲੇਟੈਸਟ ਮਸ਼ੀਨਸ ਦੇ ਨਾਲ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਦੀ ਟ੍ਰੀਟਮੈਂਟ ਕੀਤੀ ਜਾਂਦੀ ਹੈ। ਇਲਾਜ ਕਰਾਓ ਤੇ 에ਅਰ ਮਾਈਲਸ ਵੀ ਪਾਓ। ਕ੍ਰੀਏਟਿੰਗ ਬਿਊਟੀਫੁਲ ਸਮਾਈਲਸ। ਗਿਲਫਰਡ ਆਰਥੋਡੋਂਟਿਕ ਸੈਂਟਰ 604 599 2212 ਜਾਂ ਲੈਂਗਲੀ ਆਰਥੋਡੋਂਟਿਕਸ 604 533 6696। ਨੌਜਵਾਨਾਂ ਦੇ ਉੱਤੇ ਸਾਡੀ ਬਹੁਤ ਸਾਰੀਆਂ ਐਕਸਪੈਕਟੇਸ਼ਨਸ ਹੈਗੀਆਂ ਨੇ, ਪਰ ਕੀ ਉਹ ਪੂਰੀਆਂ ਕਰ ਰਹੇ ਨੇ? ਅੱਜ ਮਾਪੇ ਚਿੰਤਿਤ ਨੇ। ਜਦੋਂ ਵਿਆਹ ਦੀ ਗੱਲ ਹੁੰਦੀ ਹੈ ਤਦ ਵੀ ਅੱਜ ਬੱਚੇ ਕਹਿੰਦੇ ਨੇ ਕਿ ਸਾਨੂੰ ਕੈਰੀਅਰ ਪਹਿਲਾਂ ਅਸੀਂ ਆਪਣਾ ਬਣਾ ਲਈਏ, ਉਸ ਤੋਂ ਬਾਅਦ ਅਸੀਂ ਵਿਆਹ ਦੀ ਗੱਲ ਕਰਾਂਗੇ। ਜਦੋਂ ਅਸੀਂ ਕਹਿੰਦੇ ਹਾਂ ਉਹਨਾਂ ਨੂੰ ਕਿ ਸਾਡੇ ਸਮਾਜ ਦੇ ਵਿੱਚ ਇਹ ਚੀਜ਼ਾਂ ਅਲਾਉਡ ਨਹੀਂ, ਤਾਂ ਉਹ ਕਹਿੰਦੇ ਨੇ ਨਹੀਂ, ਜਿਸ ਕਲਚਰ 'ਚ ਅਸੀਂ ਰਹਿ ਰਹੇ ਹਾਂ ਸਾਨੂੰ ਅਸਿਮਿਲੇਟ ਹੋਣ ਦੀ ਲੋੜ ਹੈ। ਕਿ ਅਸਿਮਿਲੇਸ਼ਨ ਦਾ ਇਹ ਮਤਲਬ ਹੈ ਕਿ ਆਪਣੇ ਕਲਚਰ ਨੂੰ ਭੁੱਲ ਜਾਈਏ? ਆਓ ਇਸੇ ਸੰਬੰਧ ਵਿੱਚ ਕੁਝ ਹੋਰ ਗੱਲਬਾਤ ਕਰੀਏ। ਸੋ ਬ੍ਰੇਕ ਤੋਂ ਪਹਿਲਾਂ ਜਿਹੜੀ ਮਨੀਸ਼ ਤੁਸੀਂ ਗੱਲ ਕਰ ਰਹੇ ਸੀ ਕਿ ਪ੍ਰੋਪਰ ਕਲਚਰ ਜਿਹੜਾ ਹੈ, ਤੇ ਤੁਸੀਂ ਕਿਹਾ ਅਸਿਮਿਲੇਟ ਹੋਣ ਦੀ ਜਿਹੜੀ ਗੱਲ ਕੀਤੀ ਹੈ, ਕਿ ਅਸਿਮਿਲੇਸ਼ਨ ਦਾ ਇਹ ਮਤਲਬ ਹੈਗਾ ਕਿ ਤੁਸੀਂ ਆਪਣੇ ਕਲਚਰ ਨੂੰ ਭੁੱਲ ਜਾਓ ਜਿਹਦੇ ਕਿ ਸਾਨੂੰ ਮਾਣ ਹੋਣਾ ਚਾਹੀਦਾ ਹੈ। ਤੁਸੀਂ ਕਿਹਾ ਕਿ ਸਾਊਥ ਏਸ਼ੀਅਨਸ ਜਿਹੜੇ ਨੇ ਉਹ ਬਾਹਰ ਜਾ ਕੇ ਵਿਆਹ ਨਹੀਂ ਕਰਦੇ। ਵੈਲ ਕਿਉਂ ਕਰਨ? ਕਿ ਜਦੋਂ ਆਪਣੇ ਸਮਾਜ ਦੇ ਵਿੱਚ ਉਹ ਰਹਿ ਕੇ ਇੱਕ ਆਪਣੇ ਘਰ ਨੂੰ ਚੰਗੇ ਤਰੀਕੇ ਨਾਲ ਚਲਾ ਸਕਦੇ ਨੇ, ਤਾਂ ਜਿਹੜਾ ਵੈਸਟਰਨ ਕਲਚਰ ਦਾ ਇੱਕ ਕਨਸੈਪਟ ਹੈਗਾ ਕਿ ਕੁਝ ਦੇਰ ਲਈ ਵਿਆਹ ਕੀਤਾ ਉਸ ਤੋਂ ਬਾਅਦ ਡਾਈਵੋਰਸ ਕਰਤਾ, ਕਿ ਉਹ ਉਸ ਦੇ ਉੱਤੇ ਚੱਲਣ? That's a huge generalization, Harpreet. That's a very parochial thinking, with all due respect. नहीं, Western culture में ऐसा कुछ नहीं है कि जो लोगों को एक that's ignorance, that's lack of knowledge. लोग सोचते हैं कि Western culture में जो है it's easy to do bed hopping. That's not the Western culture. And another thing that I want to bring in over here, culture is never static. एक कोई ऐसी चीज नहीं कि नहीं जी ये हमारा culture है, इसके आगे हम जाएंगे नहीं. The cultures that behave like that die out. Civilizations have perished, according to, if we go into back of history and see, civilizations have perished just because they forgot about their culture, because they wanted to assimilate into different cultures. Civilizations didn't perish. Civilizations adapted and moved on. Well, the Vedic civilization, because we are from the Indo-Canadian background, अगर आप पीछे जाएं 1500 BC, there was a Vedic civilization.
That came in ostensibly, there was a Harappan civilization. Harappan civilization did not die out. Harappan civilization assimilated and intermingled with the Vedic civilization, which became the Vedic civilization. लेकिन उसके साथ साथ ऐसे बहुत सारे कल्चर्स भी हिंदुस्तान के हैं जो कि क्योंकि उन्होंने अपने आप का जो स्ट्रेंथ थी उनको छोड़ दिया और उन्होंने समझा कि दूसरे समाज में कुछ उनको बेहतर मिल जाएगा, वो खत्म हो गए, आज उनका नामो निशान नहीं मिल रहा। नहीं, वो ऐसा नहीं, कुछ नहीं हुआ। मैं कंटिन्यू दिस स्मॉल लिटिल हिस्ट्री लेसन। उसके बाद जो है अरब इन्वेजन हुआ, मुस्लिम्स आए, हिंदूज डिडंट डाई आउट। हिंदूज assimilated quite a few qualities from the Islamic culture, and अभी जो है, I mean even the Sikh culture, I mean you use tons of terms which are from Arabic background, tons from Sanskrit. Does that mean that you've lost your identity? No, you haven't. पर जिस हिसाब से हम जिस फास्ट पेस के ਉੱਪਰ हम ਜਾ ਰਹੇ हैं, ਇਸ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈਗਾ ਕਿ ਜਿਸ ਤਰੀਕੇ ਨਾਲ ਅੱਜ ਅਸੀਂ ਆਪਣੇ ਕਲਚਰ ਨੂੰ ਭੁੱਲਦੇ ਜਾ ਰਹੇ ਹਾਂ, ਖਾਸ ਤੌਰ ਤੇ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਹੈ, ਤੁਸੀਂ ਲੋਕ ਜਿਹੜੇ ਹੈਗੇ ਹੋ, ਤੁਸੀਂ ਬਹੁਤ ਆਪਣੇ ਆਪ ਨੂੰ ਓਪਨ ਜਿਹੜਾ ਐਕਸਪੋਜ਼ ਕਰਦੇ ਹੋ ਕਿ ਜੀ ਅਸੀਂ ਬੜੇ ਓਪਨ ਮਾਈਂਡਡ ਹੈਗੇ ਆ, ਜਿਹਦੇ ਨਾਲ ਕਿ ਤੁਸੀਂ ਹਰ ਚੀਜ਼ ਨੂੰ ਐਕਸੈਪਟ ਕਰ ਰਹੇ ਹੋ। ਗੱਲ ਤਾਂ ਇੱਕ ਬੜੀ ਸਿੱਧੀ ਹੈਗੀ ਹੈ, ਤੁਸੀਂ ਆਪਣੇ ਘਰ 'ਚ ਰਹਿੰਦੇ ਹੋ, ਤੁਹਾਡੇ ਘਰ ਦੇ ਵਿੱਚ ਕੁਝ ਕਾਇਦੇ ਕਾਨੂੰਨ ਨੇ, ਇੱਕ ਸਟਰਕਚਰ ਬਣਾਇਆ ਹੋਇਆ ਹੈ। ਇਸੇ ਤਰੀਕੇ ਨਾਲ ਧਰਮ ਜੋ ਹੈ ਉਹ ਵੀ ਇੱਕ ਸਟਰਕਚਰ ਹੈਗਾ ਕਿ ਉਹ ਤੁਹਾਨੂੰ ਇੱਕ ਲੀਡ ਕਰਦਾ ਹੈ ਇੱਕ ਸਹੀ ਰਸਤੇ ਵਾਲੇ ਪਾਸੇ। ਅੱਜ ਮੈਂ ਆਮ ਸੁਣਨਾ ਜਿਹੜੀ ਨੌਜਵਾਨ ਪੀੜ੍ਹੀ ਹੈ ਕਹਿੰਦੀ ਹੈ ਕਿ ਜੀ ਵੀ ਨੀਡ ਟੂ ਬੀ ਗੁੱਡ ਹਿਊਮਨ ਬੀਇੰਗਸ, ਬਟ ਵਾਟ ਇਜ਼ ਦਿਸ ਗੁੱਡ ਹਿਊਮਨ ਬੀਇੰਗ? ਉਹ ਗੁੱਡ ਹਿਊਮਨ ਬੀਇੰਗ ਤੁਸੀਂ ਕਿਵੇਂ ਬਣ ਸਕਦੇ ਹੋ? ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈਗਾ? Yeah, I definitely feel ਜਿਵੇਂ good human being, when we look into that, again goes back to the value system, what I said earlier. कि you know, तुमको घर पे थोड़ी सी values मिलती हैं, you get some values from your church or your mosque or your temple or whatever else, and then you get values from your education standpoint. So you take all of those and you see what the results are by living those qualities or incorporating those qualities into your life. And if you're benefiting from them, you continue, and if you don't benefit, then you discard them. Now again, it's a question, how do you benefit and don't benefit? Like today, it's a major problem what we are finding, that in organized religion, whether it be Christianity, Sikhs, Muslims or Hindus, youngsters of your age do not want to go to the temple. ਗੁਰਦੁਆਰੇ ਦੇ ਵਿੱਚ ਅੱਜ ਕੋਈ ਬੱਚਾ ਸਾਨੂੰ ਨੌਜਵਾਨ ਜਿਹੜੀ ਪੀੜ੍ਹੀ ਨਹੀਂ ਨਜ਼ਰ ਆ ਰਹੀ, ਉਹਦੇ ਨਾਲ ਸਮੱਸਿਆਵਾਂ ਆ ਰਹੀਆਂ ਨੇ ਕਿ ਇੱਕ ਖਤਰਾ ਪੈਦਾ ਹੋ ਰਿਹਾ ਕਿ ਇਹ ਧਰਮ ਕਿਵੇਂ ਚੱਲਣਗੇ ਅੱਗੇ, ਕਿਉਂਕਿ ਤੁਸੀਂ ਤੇ ਸਾਰੇ ਜਨਰਲਾਈਜ਼ ਕਰਤਾ ਕਿ ਗੁੱਡ ਹਿਊਮਨ ਬੀਇੰਗ ਅਸੀਂ ਬਣਨਾ ਹੈਗਾ, ਤੁਸੀਂ ਕਹਿੰਦੇ ਹੋ। Again, boils down to your cultural values. जी. अगर if your question is how should the second generation come back within the fold of organized religion, how should it do it? Everything needs to adapt. अगर आप जो है, if I may. No, sorry, एक मिनट, आपका कहने का मतलब है कोई स्ट्रक्चर की जरूरत नहीं है? Structure जो है, religious structure, now you're going to a totally different topic. Let's stick to what the question that you इसी क्वेश्चन की मैं बात कर रहा हूँ। Structure को जो है evolve करना पड़ेगा. Okay. Structure is, again, structure cannot be rigid. The structure needs to evolve with the time that it is needed for. Right. I totally agree. Something that worked in the 7th century is not going to work in the 21st century. Okay. अगर आप जो है इंडिया से आके सोच रहे हैं कि the traditions and our जो हमारी पुरानी परंपरा है उसको छोड़ दिया जाए? छोड़ा नहीं जाए, उसको अडैप्ट करिए। कैसे अडैप्ट किया? उसको जो है रेलेवेंट करिए। कैसे रेलेवेंस किया? अब लेट्स स्टार्ट टॉकिंग अबाउट रिलीजियस स्क्रिप्चर्स। यहाँ पे जो बच्चे पैदा हो रहे हैं, their lingua franca is English. Right. They don't understand Hindi, they don't understand Punjabi, they don't understand Urdu. Right. Why are the books not being translated? Why is your मदर टंग, मैं ये नहीं कह रहा हूँ कि उसको बिल्कुल नेगेट कर दिया, भूल जाइए, इट शुड नॉट बिकम अ होली काउ। यू शुड नॉट से कि ठीक है अगर तुम जो है मंदिर जा रहे हो तो संस्कृत या हिंदी में ही बोलो, गुरुद्वारे जा रहे हो तो फिर सिर्फ पंजाबी में ही बोलो। दे नीड इट्स नीड्स टू बी अ बिट ऑफ अ गिव एंड टेक। सो आपका मतलब है कि हम उसको अपने आप को चेंज कर लें और जो सिस्टम है उसके अंदर अडेप्ट कर लें, ना कि जो हमारी रिजिडिटी है या जो जिसके ऊपर हमारी सोच अड़ी हुई है उसके ऊपर ही अड़े रहें। देखिए, सर्टन मॉरल वैल्यूज है, उसमें तो कॉम्प्रोमाइज कोई भी नहीं कर सकता। अब I mean, Sikhism has a certain moral values. Yeah, every religion has. Every religion has it. You should not compromise. Sorry, you should not compromise on that. But जो structure है, the way it's implemented, it needs to adapt itself to the civilization that the religion is actually living in. Okay, अब यहाँ पे सवाल ये आता है कि you deal with lots of youngsters. Right. ਉਹਨਾਂ 'ਚ ਹਿੰਦੂ ਵੀ ਨੇ, ਸਿੱਖ ਵੀ ਨੇ। ਇਹਨਾਂ ਨੇ ਸਿੱਖਾਂ ਦੀ ਗੱਲ ਕੀਤੀ, ਉਹਦੇ ਬਾਰੇ ਮੈਂ ਥੋੜਾ ਜਿਹਾ ਕਿਉਂਕਿ ਕਰਾਂਗਾ। ਇੱਕ ਆਇਡੈਂਟੀਟੀ ਕ੍ਰਾਈਸਿਸ ਦੀ ਜਿਹੜੀ ਗੱਲ ਆ ਰਹੀ ਹੈਗੀ ਹੈ, ਸਿੱਖਾਂ ਦੀ ਜਦੋਂ ਅਸੀਂ ਗੱਲ ਕਰਨੇ ਇੱਕ ਆਇਡੈਂਟੀਟੀ ਹੈਗੀ, ਸਾਡੇ ਗੁਰੂਆਂ ਨੇ ਸਾਨੂੰ ਇੱਕ ਭੇਜ ਦਿੱਤਾ, ਉਸ ਨੂੰ ਤੁਸੀਂ ਅੱਗੇ ਫਰਦਰ ਕੰਟੀਨਿਊ ਕਰਦੇ। ਜੇ ਅੱਜ ਮੈਂ ਇਸ ਜੋ ਅਸੀਂ ਯੰਗਸਟਰਸ ਦੇਖ ਰਹੇ ਹਾਂ ਜਿਨ੍ਹਾਂ ਦਾ ਕਹਿਣਾ ਹੈ ਕਿ ਜੀ ਯੂ ਨੀਡ ਟੂ ਬੀ ਗੁੱਡ ਹਿਊਮਨ ਬੀਇੰਗ, ਦੈਟਸ ਦ ਓਨਲੀ ਐਂਡ ਰਿਜ਼ਲਟ ਯੂ ਲਿਸਨ ਫਰੋਮ ਦੈਮ, तो ਜੇ ਆਪਣਾ ਤੁਸੀਂ ਜਿਸ ਤਰੀਕੇ ਨਾਲ ਤੁਹਾਨੂੰ ਉਹ ਰਿਲੀਜਨ ਨੂੰ ਕੰਟੀਨਿਊ ਕਰਨ ਵਾਸਤੇ ਅੱਗੇ ਰੱਖਿਆ ਗਿਆ, ਮਿਸਾਲ ਦੇ ਤੌਰ ਤੇ ਹਿੰਦੂਜ਼ ਵਿੱਚ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਜਨੇਊ ਪਾਉਣਾ ਜ਼ਰੂਰੀ ਹੈਗਾ, ਜਾਂ ਇਸਲਾਮ ਵਿੱਚ ਜੋ ਹੈ ਸਰਕਮਸੀਸ਼ਨ ਕਰ ਦਿੰਦੇ ਨੇ, ਇਹੋ ਜਿਹੀਆਂ ਚੀਜ਼ਾਂ ਕ੍ਰਿਸਚੈਨਿਟੀ ਵਿੱਚ ਵੀ ਬੈਪਟਿਜ਼ਮ ਵਗੈਰਾ ਜੋ ਹੁੰਦੀ ਹੈਗੀ ਹੈ, ਤਾਂ ਇਹ ਸਭ ਕੁਝ ਛੱਡ ਦਿੱਤਾ ਜਾਏ ਤੇ ਫਿਰ ਕਿਵੇਂ ਧਰਮ ਚੱਲਣਗੇ? ਇਟਸ ਨਾਟ ਕਿ ਤੁਸੀਂ ਉਨ ਚੀਜ਼ਾਂ ਨੂੰ ਛੱਡਦੇ ਹੋ, ਰਾਈਟ?
the most important thing is that ਕਿ ਤੁਸੀਂ teachings ਤੋਂ Okay. ਕੀ ਲੈ ਰਹੇ ਹੋ ਰਾਈਟ ਓਕੇ ਹੁਣ ਟੀਚਿੰਗਸ ਦੇ ਬਾਰੇ ਗੱਲਬਾਤ ਕਰਨੇ ਇੱਕ ਛੋਟਾ ਜਿਹਾ ਸਮਾਂ ਬ੍ਰੇਕ ਲੈ ਲੈਂਦੇ ਆ ਵਾਪਸ ਆ ਗਏ ਕਿ ਅਸਲ ਵਿੱਚ ਇਹ ਟੀਚਿੰਗ ਸਾਨੂੰ ਕੀ ਸਿਖਾਉਂਦੀਆਂ ਨੇ ਕਲਚਰਲ ਵੈਲਿਊਜ਼ ਦੀ ਕੀ ਅੱਜ ਦੇ ਸਮਾਜ ਦੇ ਵਿੱਚ ਨੌਜਵਾਨਾਂ ਵਾਸਤੇ ਕੋਈ ਅਹਿਮੀਅਤ ਨਹੀਂ ਹੈਗੀ ਇਹਦੇ ਬਾਰੇ ਗੱਲ ਕਰਨੇ ਆ ਇਸ ਬ੍ਰੇਕ ਤੋਂ ਬਾਅਦ ਘਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ ਡ੍ਰੇਪਰੀ ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ ਕੰਟੈਕਟ ਕਰੋ ਸੰਦੀਪ ਕੌਰ 6048259295 Van Gogh Designs. A name synonymous with elegance and timeless beauty. We marry style, color, and texture with furnishings that complement your home. Offering a wide range of sofas, chairs, beds, and accessories, we'll ensure the highest standards of quality throughout. From custom design pieces to our existing collections, we have furnishings you'll enjoy living with. Van Gogh Designs, the art of comfort. ਸੋ ਅੱਜ ਦੀ ਇਸ ਡਿਸਕਸ਼ਨ ਵਿੱਚ ਮੁੜ ਤੋਂ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਆ ਤੇ ਆਓ ਆਏ ਹੋਏ ਮਹਿਮਾਨਾਂ ਨਾਲ ਹੋਰ ਗੱਲਬਾਤ ਕਰੀਏ ਕਿ ਅੱਜ ਦੇ ਸਮਾਜ ਵਿੱਚ ਕਿਵੇਂ ਇੱਕ ਅਸਿਮੀਲੇਸ਼ਨ ਹੋ ਸਕਦੀ ਹੈ ਆਪਣੀ ਥਾਟਸ ਦੀ ਆਪਣੇ ਕਲਚਰ ਤੇ ਅੱਜ ਅਸੀਂ ਕਿਉਂ ਨਹੀਂ ਮਾਨ ਕਰ ਰਹੇ ਅੱਜ ਕਿਉਂ ਅਸੀਂ ਅਸਿਮੀਲੇਟ ਹੋਣਾ ਚਾਹੁੰਦੇ ਹਾਂ ਬਾਕੀ ਕਲਚਰਸ ਵਿੱਚ ਜਿਹੜੀਆਂ ਸਾਡੀ ਸਟਰੈਂਥਸ ਨੇ ਉਹਨਾਂ ਨੂੰ ਕਿਉਂ ਭੁੱਲ ਕੇ ਅਸੀਂ ਦੂਸਰੇ ਕਲਚਰਸ ਵਿੱਚੋਂ ਉਹ ਚੀਜ਼ਾਂ ਗ੍ਰਹਿਣ ਕਰ ਰਹੇ ਹਾਂ ਜਿਨ੍ਹਾਂ ਦਾ ਕਿ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜੀ ਸੋ ਬ੍ਰੇਕ ਤੋਂ ਪਹਿਲਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਕਿ ਕੀ ਫਰਕ ਪੈਂਦਾ ਹੈ ਜਿਹੜਾ ਇਹ ਆ ਗਈ ਗੱਲ ਜਿਸ ਤਰ੍ਹਾਂ ਮਨੀਸ਼ ਜੀ ਨੇ ਗੱਲ ਕੀਤੀ ਕਿ ਕੀ ਫਰਕ ਪੈਂਦਾ ਹੈਗਾ ਤੁਸੀਂ ਅਸਿਮੀਲੇਟ ਹੋ ਜਾਓ ਇਸ ਕਲਚਰ ਵਿੱਚ ਤੁਸੀਂ ਕੀ ਮਹਿਸੂਸ ਕਰਦੇ ਹੋ ਬੀਇੰਗ ਫਰਮ ਅ ਹਿੰਦੂ ਫੈਮਿਲੀ ਕਿ ਘਰ ਦੇ ਵਿੱਚ ਜਿਸ ਤਰ੍ਹਾਂ ਅਸੀਂ ਗੱਲ ਕੀਤੀ ਕਿ ਘਰ ਦੇ ਵਿੱਚ ਇੱਕ ਸਿਸਟਮ ਬਣਿਆ ਹੁੰਦਾ ਹੈ ਤੁਸੀਂ ਉਸ ਨੂੰ ਫੋਲੋ ਕਰਦੇ ਇੱਕ ਸਟਰਕਚਰ ਹੈਗਾ ਸਿਮਿਲਰਲੀ ਧਰਮ ਦਾ ਵੀ ਇੱਕ ਸਟਰਕਚਰ ਹੈਗਾ ਹਾਂ ਮਕਸਦ ਇੱਕੋ ਹੀ ਹੈਗਾ ਕਿ ਉਸ ਰੱਬ ਤੱਕ ਪਹੁੰਚਣਾ ਹੈ ਵੈਲਿਊਜ਼ ਦੀ ਨੋ ਡਾਊਟ ਐਵਰੀ ਰਿਲੀਜਨ ਟਾਕਸ ਅਬਾਊਟ ਵੈਲਿਊਜ਼ ਪਰ ਉਸ ਸਟਰਕਚਰ ਨੂੰ ਹੀ ਛੱਡ ਦਾਂਗੇ ਤੇ ਕਿਵੇਂ ਪਹੁੰਚਾਂਗੇ ਉਹਨਾਂ ਵੈਲਿਊਜ਼ ਤੱਕ The structure isn't so much about the code of conduct when it comes to dress per se. ਜੀ The structure is more the fact that, you know, there's a communal feeling that you're on the same page as a community. Right. That you're doing and growing together as a society. Right. So those kind of things, going back to what the teachings are telling you and connecting the two. Right. It's not so much ki tusi, you know, are wearing a turban or wearing a kirpan. And yes, and if you have to take to those, so what is the symbolism of having a turban and a kirpan? Right? The kirpan is a sign of fearlessness. Absolutely, but right? these are the symbols which make you recognize that you Right. have to follow that true path which has Right. been told to you. Right. Otherwise, you'll just digress from what original thought was. Nevertheless, ਇਸ ਨੂੰ ਹੀ ਕਿਉਂਕਿ ਸਮਾਂ ਸਾਡੇ ਕੋਲ ਘੱਟ ਹੋਏਗਾ Right. ਥੋੜਾ ਜਿਹਾ ਮੈਂ ਲੈਂਗੁਏਜ ਦੇ ਇਸ਼ੂ ਦੇ ਉੱਤੇ ਵੀ ਗੱਲ ਕਰਨਾ ਚਾਹਾਂਗਾ ਹਰ ਕਿਸੇ ਨੂੰ ਮਾਣ ਹੁੰਦਾ ਆਪਣੇ ਆਪਣੇ ਲੈਂਗੁਏਜ ਦੇ ਉੱਤੇ ਅੱਜ ਇੱਥੇ ਵੀ ਅਸੀਂ ਇਹ ਦੇਖ ਰਹੇ ਹਾਂ ਕਿ ਆਪਣੀ ਲੈਂਗੁਏਜ ਦੇ ਉੱਤੇ ਕੋਈ ਵੀ ਲੈਂਗੁਏਜ ਹੋਏ ਅਸੀਂ ਸਾਰੇ ਹੀ ਉਸ ਇੰਗਲਿਸ਼ again it's a good language I have nothing against it but I'm also proud that I am a Punjabi and I know Right, Punjabi right. or other languages ਪਰ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਅੱਜ ਇਹਨਾਂ ਲੈਂਗੁਏਜਸ ਨੂੰ ਵੀ ਸਾਈਡਲਾਈਨ ਕਰੀ ਜਾ ਰਹੀ ਹੈ ਤੁਸੀਂ ਕੀ ਤੁਹਾਡਾ ਕੀ ਦੇ ਬਾਰੇ ਸਮਝਦੇ I think that's definitely a negative. This is ਬਿਲਕੁਲ ਚੰਗੀ ਗੱਲ ਨਹੀਂ ਹੈਗੀ ਜੀ because it's so important like especially living in BC, it's a multicultural society, and I see more and more, especially when it comes to job qualifications, Right. that people want to see diversity, that people want to see that you're able to speak, you know, more Different than one languages. languages, Right. and really connect to people from all different backgrounds. Okay, And Haji language Manish. is definitely that ਆਪ ਸਿਰ medium. ਹਿਲਾ ਰਹੇ ਹੈ ਕਿ ਵਾਈ It's definitely that I medium. completely disagree with it. ਜੇਕਰ ਆਪਣੀ ਲੈਂਗੁਏਜ ਦੇ ਵਿੱਚ ਮਨੀਸ਼ ਤੁਸੀਂ ਚੰਗੀ ਤਰ੍ਹਾਂ ਕਮਿਊਨੀਕੇਟ ਕਰ ਸਕਦੇ ਹੋ ਤੇ ਇਹਦੇ ਵਿੱਚ ਕੀ ਹਰਜ਼ ਦੇ ਨਾਲ ਸੈਕੰਡਲੀ Right. ਜਿਹੜੇ ਸਾਡੇ ਗ੍ਰੰਥ ਹੈਗੇ ਨੇ ਜਿਨ੍ਹਾਂ ਤੇ ਅਸੀਂ ਵਿਸ਼ਵਾਸ ਰੱਖਦੇ ਹਾਂ ਅਸੀਂ ਧਰਮੀ ਲੋਕ ਹੈਗੇ ਹਾਂ ਉਹ ਜਿਹੜੀ ਸਾਡੀ ਜ਼ੁਬਾਨ ਵਿੱਚ ਲਿਖੇ ਗਏ ਨੇ ਉਹਨਾਂ ਨੂੰ ਪੜ੍ਹ ਕੇ ਅਸੀਂ ਚੰਗੇ ਤਰੀਕੇ ਨਾਲ ਸਮਝ ਸਕਦੇ ਹਾਂ ਬਜਾਏ ਇਹ ਕਿ ਪਹਿਲਾਂ ਕੋਈ ਉਸ ਨੂੰ ਟਰਾਂਸਲੇਟ ਕਰੇ ਕਿਉਂਕਿ ਜਦੋਂ ਟਰਾਂਸਲੇਸ਼ਨ ਹੁੰਦੀ ਹੈ The ਤਾਂ meaning ਰੀਅਲ gets ਐਸੈਂਸ lost, ਗੈਟਸ yeah. ਡਿਸਟੋਰਟਡ That holds true for someone like you or me who are from India. मेरे को हिंदी आती है, आपको पंजाबी आती है. The grunts have no relevance for someone like Ish. बट क्यों नहीं रेलेवेंस हम लाते यही तो प्रॉब्लम आ रही है उस केस में ये है जो हम मेरी जो पहली बात थी जो ट्रांसलेशन होने चाहिए जी they're Canadian जी ठीक है इनकी जो बेसिकली संस्कार जो इनको स्कूल से मिले they've been born and brought up speaking I English. agree with you. ठीक है ਪਰ ਜਿਹੜੀ ਟਰਾਂਸਲੇਸ਼ਨ ਕਰਨੀ ਹੈਗੀ ਹੈ ਉਹਦੇ ਵਿੱਚ ਕਈ ਵਾਰੀ ਐਗਜ਼ਾਮਪਲ ਦੇ ਤੌਰ ਦੇ ਉੱਤੇ ਮੈਂ ਕਹਿ ਦਿੰਦਾ ਜਿਸ ਤਰ੍ਹਾਂ ਅਸੀਂ ਕਈ ਵਾਰੀ ਹਰ ਧਰਮ ਦੇ ਵਿੱਚ ਇਹ ਲਿਖਿਆ ਹੁੰਦਾ ਹੈ ਸੰਤਾਂ ਦੀ ਬੜੀ ਮਹੱਤਤਾ ਕੀਤੀ ਗਈ ਹੁੰਦੀ ਹੈ ਡਸਟ ਆਫ ਦ ਸੇਂਟਸ ਜਿਹਨੂੰ ਕਿ ਚਰਨ ਧੂੜ ਅਸੀਂ ਉਹ ਕਹਿੰਦੇ literal translation ਦੀ ਬਾਤ। ਐਂਡ ਇਹੀ ਪ੍ਰੋਬਲਮ ਆ ਰਹੀ ਹੈ ਕਿ ਸਾਡੀ ਲਿਟਰਲ ਟਰਾਂਸਲੇਸ਼ਨ ਜਦੋਂ ਹੁੰਦੀ ਹੈ ਤਾਂ ਜਿਹੜਾ ਰੀਅਲ ਐਸੈਂਸ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਉਹ ਨਹੀਂ ਪਹੁੰਚ पर ਸਕਦਾ वो जो कल्चरल चीज़ है जी। अब जैसे जो जिस एग्जाम्पल का आप बात कर रहे हैं
अगर कोई पंजाब में पैदा नहीं हुआ है जी। उसको जो है वो मतलब समझ नहीं आएगा. Right. It doesn't have to do with whether you're born in Punjab or you're born in India. जो उसका ट्रांसलेशन है वो instead of being a literal translation, that's not the problem of the person who's actually trying to read it. Right. But Problem is in the translator's of problem. course, but ਕਿੱਥੋਂ ਆਣੇ ਨੇ ਫਿਰ ਬੰਦੇ ਜਿਹੜੇ ਵੀ ਟ੍ਰਾਂਸਲੇਟ ਜੋ ਕਰ ਰਹੇ ਨੇ ਫਿਰ ਜੋ ਵੀ again- ਕਰ ਰਹੇ ਨੇ ਅਗੇਨ ਕਿਉਂ ਨਹੀਂ ਕਿ ਉਹ ਬੱਚਿਆਂ ਨੂੰ ਉसी ਲੈਂਗੁਏਜ ਨਾਲ ਜੋੜਿਆ ਜਾਏ why not contact them right with the source rather than getting a third person to come and translate that. तो उस केस में आप बोल रहे हैं कि बच्चों को कि जो है पहले जो है कनेडियन कल्चर सीखने के पहले आप जो इंडियन कल्चर या पंजाबी कल्चर सीखिए. वेल आप ये लैंग्वेज कह की रहे हैं? बात मैं कर रहा हूँ तो लैंग्वेज ਜਿਹੜੀ language जो ਹੈਗੀ ਹੈ है- ਲੈਂਗੁਏਜ ਕੋਈ ਵੀ ਜਿੱਥੇ ਇਹ ਸਟੱਡੀਜ਼ ਵੀ ਇੰਪਰੂਵ ਕਰਦੀਆਂ ਨੇ Harpreet, ਕਿ ਜਿਹੜੇ language ਬੱਚੇ doesn't die out. ਵੈਲ Languages don't die out. ਜੇਕਰ ਤੁਸੀਂ ਬੋਲੋਗੇ ਨਹੀਂ ਅੱਜ ਕੀ ਦੇਖ ਰਹੇ ਹਾਂ ਅਸੀਂ ਅੱਜ ਸਾਡੀ ਨਵੀਂ ਪਨੀਰੀ ਜਿਹੜੀ ਹੈਗੀ ਉਹ ਪੰਜਾਬੀ ਹਿੰਦੀ ਉਰਦੂ ਨਹੀਂ ਬੋਲ ਰਹੀ ਉਹ ਇੰਗਲਿਸ਼ ਵਿੱਚ ਗੱਲ ਕਰਨਾ ਚਾਹੁੰਦੀ ਹੈ ਅੱਜ ਜਿਹੜੀਆਂ ਸਟੱਡੀਜ਼ ਵੀ ਆ ਰਹੀਆਂ ਨੇ ਉਹਦੇ 'ਚ ਇਹ ਸ਼ੋ ਪ੍ਰੂਵ ਹੋ ਗਿਆ ਕਿ ਜੇਕਰ ਤੁਸੀਂ ਆਪਣੀ ਮਾਤਰ ਭਾਸ਼ਾ ਦੇ ਵਿੱਚ ਘਰ ਦੇ ਵਿੱਚ ਗੱਲਬਾਤ ਕਰਦੇ ਹੋ ਤੁਹਾਡੀਆਂ ਜਿਹੜੀ ਸਟਰੈਂਥਸ ਹੈਗੀਆਂ ਨੇ ਉਹ ਜ਼ਿਆਦਾ ਹੁੰਦੀਆਂ ਨੇ ਬਹਰਹਾਲ ਅਗੇਨ ਕਮਿੰਗ ਟੂ ਦ I ਨੈਕਸਟ disagree with that's you, fine yeah. it's your thinking and your own I disagree as well. ਓਕੇ ਦੂਸਰੀ ਗੱਲ ਆਉਂਦੀ ਹੈਗੀ ਕਿ ਇਹ ਇੱਕ ਹੋਰ ਵੱਡੀ ਪ੍ਰੋਬਲਮ ਜਿਹੜੀ ਇਸ ਸਮਾਜ ਵਿੱਚ ਆ ਰਹੀ ਹੈ ਜਿੱਥੇ ਸਪਿਰਿਚੁਅਲਿਟੀ ਦੀ ਅਸੀਂ ਗੱਲ ਕਰਦੇ ਹਾਂ ਉਸ ਦੇ ਨਾਲ ਇੱਕ ਘਰਾਂ ਦੇ ਵਿੱਚ ਜਿਹੜੀ ਵੱਡੀ ਪ੍ਰੋਬਲਮ ਆ ਗਈ ਕਿ ਤੁਸੀਂ ਇੰਨੇ ਕੈਰੀਅਰ ਓਰੀਐਂਟਡ ਫੋਕਸ ਹੋ ਗਿਆ ਤੁਹਾਡਾ ਕਿ ਤੁਸੀਂ ਬੱਚੇ ਹੁਣ ਇਹ ਜਿਹੜੀ ਨਵੀਂ ਪਨੀਰੀ ਕਹਿੰਦੀ ਹੈ ਕਿ ਜੀ ਅਸੀਂ ਪਹਿਲਾਂ ਆਪਣੇ ਆਪ ਨੂੰ ਸੈੱਟ ਕਰ ਲਈਏ ਫਾਈਨੈਂਸ਼ੀਅਲੀ ਅਸੀਂ ਸੈੱਟ ਹੋ ਰਹੀਏ ਉਸ ਤੋਂ ਬਾਅਦ ਅਸੀਂ ਵਿਆਹ ਦੀ ਗੱਲ ਕਰਾਂਗੇ ਜਿਹਦੇ ਕਰਕੇ ਅੱਜ ਅਸੀਂ ਦੇਖ ਰਹੇ ਹਾਂ 30 35 40 ਸਾਲ ਤੱਕ ਦੇ ਜਿਹੜੇ ਸਾਡੇ ਬੱਚੇ ਨੇ ਉਹ ਵਿਆਹ ਨਹੀਂ ਕਰਾਉਣਾ ਚਾਹੁੰਦੇ ਜਿਹਦੇ ਕਰਕੇ ਮਾਪੇ ਚਿੰਤਤ ਨੇ ਇਹ ਕਿਉਂ ਤੁਸੀਂ ਸਮਝਦੇ ਹੋ ਕਿ ਜੇ ਵਿਆਹ ਸਹੀ ਟਾਈਮ ਤੇ ਹੋ ਜਾਏ ਤੇ ਤੁਹਾਡੀ ਲਾਈਫ ਜਿਹੜੀ ਉਹ ਸਹੀ ਸੈਟਲ ਹੋ ਸਕਦੀ ਹੈ This is really complicated. ਜਿਵੇਂ ਬਹੁਤ ਸਾਰੇ variables ਹੈ play ਤੇ. It's not just, you know, what you want, what they want, the career, the finance. It's not like that. There's so many aspects to it. It's also finding the right person and going through that journey, and sometimes that takes now time. when will you find that is what the question is ਸਾਡੇ ਜਿਹੜੇ ਪੇਰੈਂਟਸ ਸੀ ਜਾਂ ਪੁਰਾਣੀ ਜਨਰੇਸ਼ਨ ਸੀ ਵਿਆਹ ਹੋ ਜਾਂਦਾ ਸੀ ਉਸ ਤੋਂ ਬਾਅਦ ਐਡਜਸਟਮੈਂਟਸ ਹੁੰਦੀਆਂ ਸੀ ਸੈਟਲਮੈਂਟਸ ਹੁੰਦੀਆਂ ਸੀ ਅੱਜ ਅਗੇਨ ਇਹੀ ਚੀਜ਼ਾਂ ਕਿ ਲੱਭਦੇ ਲੱਭਦੇ ਉਮਰ ਵੀ ਲੰਘ ਜਾਂਦੀ ਹੈ ਉਸ ਤੋਂ ਬਾਅਦ ਜਦੋਂ ਤੁਸੀਂ ਇਕੱਠੇ ਵੀ ਹੋ ਜਾਂਦੇ ਹੋ ਤਦ ਥੋੜੀ ਦੇਰ ਬਾਅਦ ਅੱਜ ਡਾਈਵੋਰਸ ਰੇਟ ਵੀ ਵਧ ਗਏ ਸਾਡੇ ਸਮਾਜ ਵਿੱਚ ਸੋ ਇਸ ਕਰਕੇ ਤੁਸੀਂ ਕੀ ਸਮਝਦੇ ਹੋ ਕਿ ਕੀ ਪਹਿਲਾਂ ਫੈਮਿਲੀ ਨੂੰ ਨਹੀਂ ਤਰਜੀਹ ਦੇਣੀ ਚਾਹੀਦੀ ਪ੍ਰਾਇੋਰਟੀ ਦੇਣੀ ਚਾਹੀਦੀ ਫਿਰ ਕੈਰੀਅਰ ਆਵੇ No, family is very important. Right. But the most important thing is to always be financially independent. That's the most important thing. Okay, I'll come back to this after this. Manish, ਤੁਸੀਂ ਕੀ ਸਮਝਦੇ ਹੋ ਕਿ ਜਿਹੜਾ ਇਹ ਇੱਕ ਟ੍ਰੈਂਡ ਚੱਲ ਰਿਹਾ ਕਿ ਬਈ ਕਾਮਨ ਪਾਰਟਨਰਸ ਦੇ ਬਾਰੇ ਜਾਂ ਵਿਆਹ ਬਾਅਦ ਦੇ ਵਿੱਚ ਕਰਾਉਣਾ ਤੁਸੀਂ ਕੀ ਸਮਝਦੇ ਹੋ ਐਜ਼ ਇਸ ਜਨਰੇਸ਼ਨ It's a logical progression of the way society evolves. जी जो चीज़ जो आपको हिंदुस्तान में ठीक काम करती थी जी। यहाँ पे काम नहीं करेगी उसी तरह से जो सोशल स्ट्रक्चर्स जो भी हम लोग ने अपने माइंडसेट बनाया हुआ है जी। कि खैर राजस्थान में तो 15-16 साल के बच्चों की शादी हो जाती जी है जी 22 साल में जो है शादी कर दो वरना जो है तबाह हो जाएगा घर राइट वो हिंदुस्तान में हो सकता था यहाँ पे आके जो है वो जो हालात बदल गए जी। हैं इफ अ चाइल्ड वांट्स टू स्टडी इफ अ चाइल्ड वांट्स टू स्टार्ट विद अ करियर यहाँ की सिचुएशन के हिसाब से हम लोगों को अपनी थिंकिंग अडेप्ट करनी पड़ेगी बिकॉज व्हाट वी डू इज एज फर्स्ट जनरेशन इंडियन नहीं जी हम लोग के तो मेरे माँ बाप की शादी जो है 20 साल में हो गई थी मेरी जो है 25 साल में हो गई थी अब तेरी भी 25 में होना चाहिए वो टाइम बदल गया है और सोसाइटी इवॉल्व होती है सिचुएशंस इवॉल्व होती हैं और हम लोग जो है किसी और को ब्लेम नहीं कर सकते हम लोग नो वन हेल्ड अ गन टू अ हेड एंड से लेट्स गो टू कनाडा राइट वी केम ओवर हियर so we should be willing to accept, you know what, the good and the bad and the ugly. Absolutely, but what you are saying is just assimilate and forget whatever I'm not values or culture you are proud I'm not of. saying that. Well, that's what I'm seems what you're against trying the to rigidity. I'm against the rigidity that we brought with us. Again, in life, there has to be some rigidity as well as some openness, but it does not mean that you're always open to everything and forget your own culture. Again, it's your own thinking. Last is ਤੁਸੀਂ ਜਿਹੜੀ ਗੱਲ ਕੀਤੀ ਸੀ ਕਿ financial independence ਦੀ ਜਿਹੜੀ ਗੱਲ ਕੀਤੀ ਅੱਜ ਫਾਈਨੈਂਸ਼ੀਅਲ ਇੰਡੀਪੈਂਡੈਂਸ ਕਾਰਨ ਇਹ ਬੱਚਿਆਂ ਦੇ ਵਿੱਚ ਜਿਹੜੀ ਸੋਚ ਆ ਗਈ ਕਿ ਅਸੀਂ ਤਾਂ ਪੈਸੇ ਕਮਾ ਲੈਂਦੇ ਆ ਹਸਬੈਂਡ ਵਾਈਫ ਵਿੱਚ ਵੀ ਆ ਗਈ ਪਹਿਲਾਂ ਹੁੰਦਾ ਸੀ ਘਰ ਇਕੱਠੇ ਹੋ ਜਾਂਦੇ ਸੀ ਰਿਲੀਜਨ ਵਾਸ ਅ ਮੇਜਰ ਫੈਕਟਰ ਵਿਚ ਯੂਜ਼ ਟੂ ਬਾਈਂਡ ਲੇਕਿਨ ਅੱਜ ਇਹ ਵੀ ਹੋ ਗਿਆ ਕਿ ਕਿਉਂਕਿ ਪੈਸਾ ਹੈਗਾ ਕੀ ਫਰਕ ਪੈਂਦਾ ਹੈ ਈਗੋ ਇੰਨੀ ਸਟਰੋਂਗ ਹੋ ਗਈ ਜਿਹੜੀ ਪ੍ਰੋਬਲਮਸ ਕ੍ਰੀਏਟ ਕਰਦੀ ਹੈ ਕੀ ਤੁਸੀਂ ਸਮਝਦੇ ਹੋ ਕਿ ਈਗੋ ਕਾਰਨ ਇਹ ਸਾਰੀਆਂ ਪ੍ਰੋਬਲਮਸ ਆ ਰਹੀਆਂ ਨੇ ਕਿ ਨਹੀਂ ਆ ਰਹੀਆਂ Oh, absolutely. It's because of the ego factor. And again, it has to do with how do you view your relationship with your wife or your husband, if you're married and you're even financially independent, which is great, and how you want to nurture that relationship and how you want to work towards that relationship and grow together as a couple. Right. And towards the end, half a second ਦੇ ਵਿੱਚ ਜੇਕਰ ਤੁਸੀਂ ਗੱਲ ਕਰ ਸਕੋ ਇਹ ਸਾਰੀ ਚੀਜ਼ ਚੋਂ ਨਿਚੋੜ ਚੋਂ ਕੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਜਿਹੜੇ ਤੁਹਾਡੇ ਪੇਰੈਂਟਸ ਤੇ ਜਨਰੇਸ਼ਨ ਹੈਗੀ Well,
accept them for who they are and let them make choices, let them experiment, let Right. them explore, and Don't be open. force your views. Yeah, and be open. Thank you very and, much. yeah, Thank you. yeah. Haji Manish. It's a beautiful Youngsters, thing. yeah. Youngsters. I'm giving it from a universal perspective. It's a beautiful thing. हम लोग यहाँ पे बैठ के we were speaking 3 languages without even knowing we were switching languages like this. That's right. It's a beautiful thing. That's the way society evolves. That's the way religion evolves. Right. That's the way languages evolve. Let's evolve. Keep an open mind. Thank you very much, both of you, for coming over here and sharing your views. This could have continued for hours and hours, ਪਰ ਸਮਾਂ ਨਹੀਂ ਆਗੇ ਦਿੰਦਾ। ਤੁਹਾਡਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ। ਕੀ ਤੁਸੀਂ ਕਰਜ਼ੇ ਦੇ ਬੋਝ ਹੇਠ ਦੱਬੇ ਹੋ? ਸਮਝ ਨਹੀਂ ਆਉਂਦਾ ਕੀ ਕਰੋ? ਫਾਈਨੈਂਸ਼ੀਅਲ ਪ੍ਰੋਬਲਮਸ ਤੁਹਾਡੀ ਫੈਮਿਲੀ ਲਾਈਫ ਦੇ ਉੱਤੇ ਮਾੜਾ ਅਸਰ ਪਾ ਸਕਦੀਆਂ ਹਨ। ਜੇ ਤੁਸੀਂ ਇਸ ਮੁਸ਼ਕਲ 'ਚ ਹੋ ਤਾਂ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ। ਅਸੀਂ ਤੁਹਾਡੇ ਕਰਜ਼ੇ ਨੂੰ ਵੱਧ ਤੋਂ ਵੱਧ ਘਟਾ ਕੇ ਰਹਿੰਦੀ ਰਕਮ ਨੂੰ ਇੰਟਰਸਟ ਫ੍ਰੀ ਕਿਸ਼ਤਾਂ 'ਚ ਬਦਲ ਸਕਦੇ ਹਾਂ। ਅਸੀਂ ਤੁਹਾਨੂੰ ਕਰਜ਼ੇ ਤੋਂ ਮੁਕਤ ਕਰਾ ਕੇ ਨਵੀਂ ਜ਼ਿੰਦਗੀ ਜੀਣ ਵਿੱਚ ਤੁਹਾਡੀ ਮਦਦ ਕਰ ਸਕਦੇ ਹਾਂ। 1866-790-8984 ਘਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ। ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡ੍ਰੇਪਰੀ, ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ 6048259295। ਹਾਂਜੀ ਮੋਦੀ ਸਾਹਿਬ ਕੀ ਹੋ ਰਿਹਾ ਹੈ? ਬਸ ਜੀ ਇੰਸ਼ੋਰੈਂਸ ਵਾਲੇ ਨੇ ਤੰਗ ਕਰ ਮਾਰਿਆ। ਕਦੀ ਕੋਈ ਰਸੀਦ ਮੰਗਦੇ ਆ, ਕਦੀ ਕੋਈ ਰਿਪੋਰਟ ਮੰਗਦੇ ਆ। ਪਰੇਸ਼ਾਨੀ ਦੀ ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ ਗੋਲਡਨ ਸ਼ੀਲਡ ਐਡਜਸਟਰ। ਅੱਗ, ਪਾਣੀ ਜਾਂ ਚੋਰੀ ਤੋਂ ਹੋਏ ਨੁਕਸਾਨ ਵਿੱਚ ਇੰਸ਼ੋਰੈਂਸ ਕੰਪਨੀ ਤੋਂ ਵਧੀਆ ਰਾਹਤ ਲਈ 골ਡਨ ਸ਼ੀਲਡ ਐਡਜਸਟਰਸ ਨੂੰ ਯਾਦ ਰੱਖੋ। ਅਸੀਂ ਇਸ ਤਰ੍ਹਾਂ ਦੇ ਕਈ ਲੋਕਾਂ ਦੀ ਮਦਦ ਕਰ ਚੁੱਕੇ ਹਾਂ। We have over 40 years of adjusting experience. ਮੁਆਵਜ਼ਾ ਮਿਲਣ ਤੋਂ ਬਾਅਦ ਹੀ ਫੀਸ ਲਈ ਜਾਏਗੀ। 골ਡਨ ਸ਼ੀਲਡ ਐਡਜਸਟਰਸ। ਸੋ ਅੱਜ ਦੀ ਜਿਹੜੀ ਤੁਸੀਂ ਡਿਸਕਸ਼ਨ ਸੁਣੀ ਉਸ ਵਿੱਚੋਂ ਬਹੁਤ ਸਾਰੇ ਪੁਆਇੰਟ ਸਾਹਮਣੇ ਆਏ ਜਿਸ ਦੇ ਉੱਤੇ ਕਿ ਦੋਨਾਂ ਹੀ ਆਏ ਹੋਏ ਮਹਿਮਾਨਾਂ ਨੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ। ਇਹ ਜਨਰੇਸ਼ਨ ਗੈਪ ਤਾਂ ਸਦੀਆਂ ਤੋਂ ਚੱਲਦਾ ਆ ਰਿਹਾ, ਚੱਲਦਾ ਰਹੇਗਾ, ਲੇਕਿਨ ਹਕੀਕਤ ਤਾਂ ਇਹ ਹੈ ਕਿ ਜਿਹੜੀਆਂ ਸਾਡੇ 'ਚ ਦੂਰੀਆਂ ਬੰਦੀਆਂ ਜਾ ਰਹੀਆਂ ਨੇ ਇਹਨਾਂ ਨੂੰ ਕਿਵੇਂ ਅਸੀਂ ਖਤਮ ਕਰਨਾ ਹੈ। ਅਡੈਪਟੇਬਿਲਿਟੀ ਇਜ਼ ਐਨ ਆਨਸਰ, ਜਿਸ ਤਰ੍ਹਾਂ ਸਾਡੇ ਆਏ ਹੋਏ ਮਹਿਮਾਨਾਂ ਨੇ ਕਿਹਾ, ਪਰ ਇਸ ਵਾਸਤੇ ਕਹਿੰਦੇ ਨੇ ਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਨੋਂ ਹੱਥਾਂ ਨੂੰ ਜਦੋਂ ਇਕੱਠੇ ਕਰਦੇ ਹਾਂ ਤਦ ਹੀ ਹੁੰਦੀ ਹੈ। ਮਾਪਿਆਂ ਨੂੰ ਵੀ ਤੇ ਬੱਚਿਆਂ ਨੂੰ ਵੀ ਸਮਝਣਾ ਪਏਗਾ ਕਿ ਕਿਹੜੀ ਚੀਜ਼ ਉਹਨਾਂ ਦੇ ਹਿੱਤ ਵਿੱਚ ਹੈ। ਇਸ ਵਾਸਤੇ ਅੱਜ ਦੀ ਇਸ ਡਿਸਕਸ਼ਨ 'ਚੋਂ ਇਹੀ ਗੱਲ ਬਾਹਰ ਆਉਂਦੀ ਹੈ ਕਿ ਸੋਚ ਤਾਂ ਬਦਲਦੀ ਰਹੇਗੀ, ਲੇਕਿਨ ਇੱਕ ਚੀਜ਼ ਇਹ ਹਕੀਕਤ ਹੈ ਹਮੇਸ਼ਾ ਹੀ ਰਹੇਗੀ ਕਿ ਆਪਸੀ ਪਿਆਰ ਸੰਬੰਧ ਜਿਹੜਾ ਹੈ ਉਹ ਤਦ ਹੀ ਮਜ਼ਬੂਤ ਹੋ ਸਕਦਾ ਹੈ ਜੇਕਰ ਸਾਡੇ ਵਿੱਚ ਇੱਕ ਦੂਸਰੇ ਨੂੰ ਸੁਣਨ ਦੀ, ਸਾਡੀ ਕਮਿਊਨੀਕੇਸ਼ਨ ਬੈਟਰ ਹੋਵੇ ਤੇ ਨਾਲ ਕੁਛ ਨਾ ਕੁਛ ਲੈ ਕੇ ਦੇਣ ਦੀ ਜਿਹੜੀ ਗੱਲ ਹੈਗੀ ਹੈ ਉਸ ਦੇ ਉੱਤੇ ਰਹੀਏ। ਜੇਕਰ ਇਹੀ ਸੋਚੀਏ ਕਿ ਅਸੀਂ ਹੀ ਠੀਕ ਹਾਂ ਤਾਂ ਫਿਰ ਸਮੱਸਿਆਵਾਂ ਹੀ ਹੋਣਗੀਆਂ। ਪ੍ਰੋਗਰਾਮ ਦੀ ਕਰਦੇ ਹਾਂ ਇੱਥੇ ਹੀ ਸਮਾਪਤੀ। ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਧੰਨਵਾਦ। ਫੀਡਬੈਕ ਲਈ 604 603 75 55 ਤੇ ਤੁਸੀਂ ਸੰਪਰਕ ਕਰ ਸਕਦੇ ਹੋ ਅਤੇ ਉਸ ਦੇ ਨਾਲ ਹੀ ਤੋਂ ਆਪ ਸਭ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੋਏ TV 10 ਅਤੇ ਜੋਏ TV 11 ਦੇ ਉੱਤੇ, ਉਸ ਤੋਂ ਇਲਾਵਾ ਬੈਲ TV ਦੇ ਉੱਤੇ ਸਾਰੇ ਕੈਨੇਡਾ ਭਰ ਵਿੱਚ ਤੁਹਾਡਾ ਮੇਰਾ ਸਾਥ ਹਰ ਰੋਜ਼ ਹੁੰਦਾ ਹੈ। ਜ਼ਰੂਰ ਵੇਖਿਆ ਕਰੋ ਅਤੇ ਇਸ ਪ੍ਰੋਗਰਾਮ ਦੀ ਅਸੀਂ ਕਰਦੇ ਹਾਂ ਇੱਥੇ ਹੀ ਸਮਾਪਤੀ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਇਹ ਪ੍ਰੋਗਰਾਮ ਅਸੀਂ ਤੁਹਾਡੇ ਤੱਕ ਨਹੀਂ ਲੈ ਕੇ ਆਵਾਂਗੇ, ਕਿਉਂਕਿ ਮਕਸਦ ਸੀ ਇਹਨਾਂ ਪ੍ਰੋਗਰਾਮਸ ਦੇ ਰਾਹੀਂ ਤੁਹਾਡੇ ਨਾਲ ਡਾਇਲੌਗ ਰਾਹੀਂ ਇੱਕ ਸਾਂਝ ਬਣਾਉਣ ਦਾ, ਜਿਸ ਵਿੱਚ ਕਿ ਅਸੀਂ ਬਹੁਤ ਕਾਮਯਾਬ ਰਹੇ। ਇਸ ਵਾਸਤੇ ਤੁਹਾਡੇ ਸਭ ਦੇ ਧੰਨਵਾਦੀ ਹਾਂ, ਲੇਕਿਨ ਜ਼ਰੂਰ ਸਾਡੇ ਨਾਲ ਸਾਂਝ ਪਾਇਆ ਕਰੋ। ਜੋਏ TV 10, ਜੋਏ TV 11 ਅਤੇ ਬੈਲ TV ਦੇ ਉੱਤੇ। ਲੈਣਾ ਆ ਗਿਆ, ਹਰਪ੍ਰੀਤ ਸਿੰਘ ਨੂੰ ਦਿਓ ਆ ਗਿਆ। ਫਿਰ ਮੁਲਾਕਾਤ ਕਰਾਂਗੇ, ਤਦ ਤੱਕ ਗੁੱਡ ਬਾਏ।